ਪਿੱਛੇ ਦੁਨੀਆ ਦੂਰ ਦੂਰ ਤੱਕ ਤਾਰਾ ਨੀ ਜਿਹਨੂੰ ਪੜਦਾ ਜਿਹੜਾ ਚ ਪੜਦਾ ਤੈਨੂੰ ਕਹਿੰਦੇ ਨੱਟ ਗਿਆ ਰਾਣੀ। ਕੀ ਕਿਹਾ ਸੀ ਨੇ ਦੂਰ ਦੂਰ ਤੱਕ ਕੀ ਕਿਹਾ ਸਰ? ਮੈਂ ਨਹੀਂ ਕਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆ ਸਾਡੀ ਆਲਟੋ K10 ਦੇ ਅਲਾਈ ਵੀਲ ਪਵਾਉਣ ਤੇ ਸਮਰਾਲੇ। ਅਸੀਂ ਜਿੱਥੇ ਚੱਲੇ ਆ ਉੱਥੇ ਸਭ ਤੋਂ ਚੀਪ ਅਲਾਈ ਵੀਲ ਮਿਲਦੇ ਨੇ। ਇਹ ਸਾਡਾ ਇਹ ਤੀਜਾ ਵਲੌਗ ਆ, ਤੁਹਾਡੇ ਲਈ ਸਪੈਸ਼ਲ ਵਲੌਗ ਬਣਾਇਆ ਜਿਹਨੇ ਅਲਾਈ ਵੀਲ ਵਗੈਰਾ ਤੇ ਟਾਇਰ ਵੀ ਤੇ ਸਾਨੂੰ ਵੀ ਪਤਾ ਲੱਗਿਆ। ਅਸੀਂ ਦੇਖਦੇ ਜਾਏ ਵੀ ਕਿੰਨੇ ਕੁ ਚੀਪ ਮਿਲਦੇ ਨੇ ਤੇ ਵੀਡੀਓ ਪੂਰੀ ਦੇਖੋ ਤੇ ਬਣੇ ਰਹੋ। ਰਾਤ ਹੈ ਹੁਣੇ ਸਿੱਖਿਆ ਹੌਲੀ ਚੱਲ ਤੂੰ। ਹੋਰ ਸਰ ਮੈਂ ਖਿੱਚਦਾ ਹੀ ਬਹੁਤ ਯਾਰ, ਮੈਂ ਤਾਂ ਆ ਰਹਾ। ਕਿੱਥੇ ਸਮਰਾਲੇ ਆ ਗਈ। ਅੱਛਾ ਜੀ, ਸਮਰਾਲੇ ਸ਼ਹਿਰ ਚੱਲਦਾ ਹੂੰ ਮੋਹ ਦੱਸਦਾ ਜਵਾਨਾ ਜੱਟ ਵੱਲ ਦਾ ਤੇ ਨਵੇਂ ਦੇ ਵੱਲੋਂ ਪੂਰੇ ਖੜਦਾ ਆ ਜੱਟ ਜਿਹਨੂੰ ਰਹਿੰਦੇ ਨੇ ਪੁਰਾਣੇ ਬਦਨਾਮ ਕਰਦੇ ਕਰਦਾ ਕੋਈ ਹੁਣੀ ਉੱਥੇ ਤੇਰੇ ਯਾਰ ਨੂੰ ਯਾਦ ਕਰਦਾ। ਠੀਕ ਹੈ ਜੀ ਨਾਲ ਉਹਨੇ ਠੰਡੀ ਫੀਰ 120 ਰੁਪਏ ਲਿਖਿਆ। ਠੰਡੀ ਵੀਰ 120 ਰੁਪਏ ਮੇਰਾ ਯਾਰ ਫੋਟੋ ਲੱਗ 120 ਰੁਪਏ ਯਾਰ। ਚੱਲ ਕੋਈ ਨਹੀਂ 240 ਤੇ 240 4 ਦਾ ਆਨੰਦਪੁਰ ਸਾਹਿਬ ਅਭੀ ਧਿਆਨ ਰੱਖੀ ਵੀ ਦੇਖਣਾ ਜਾਵੇ ਨਾ। ਹਾਂ ਦੇ ਆਹੀ ਰਹੇਗਾ। ਆਗੇ ਪਹੁੰਚ ਗਏ। ਚਲਾ ਆ ਵੀਰੇ ਆਪਾਂ ਪਹੁੰਚ ਗਏ। ਆਪਾਂ ਕੀ ਨਾਮ? ਹਾਂਜੀ ਵੀਰੇ ਅਸੀਂ ਪਹੁੰਚ ਚੁੱਕੇ ਹਾਂ ਮਾਲਵਾ ਟਾਇਰ ਸਰਵਿਸ ਯੋਕੋਹਾਮਾ। ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਮਾਲਵੇ ਵਾਲੇ ਸਰਬਾ ਮੱਦੀ ਵਾਲਾ, ਸੁੱਖਾ ਸਲੌਦੀ ਵਾਲਾ। ਕੋਈ 12000 ਰੁਪਏ ਨਾਲ ਲੱਗੂਗਾ 13000 ਅੱਛਾ ਇਹ ਸਾਰੇ ਹੈਗੇ ਨੇ ਆਪਣੇ 12000 ਦੇ। ਸਾਰੇ ਹੈਗੇ ਨੇ 12000 ਦੇ। 13 ਇੰਚੀ ਨੇ ਨਾ, 13 ਇੰਚੀ 12000 ਸਾਰੇ ਹੀ 12000। ਇਹਦੇ ਨਾਲ 14000 ਰੁਪਏ ਵਿੱਚ ਰਿਮ ਦੇ ਕੇ 14000 ਰੁਪਏ। ਸੋਹਣੇ ਵੈਸੇ ਲੱਗਦੇ ਨੇ ਪਲਾਟੀ ਭਾਈ। ਜਦ ਆਪਾਂ ਗੱਡੀ ਲਵਾਂਗੇ ਹੈਰੀਅਰ, ਹਾਂ ਆਪਾਂ ਉਹ 'ਚ ਕਿਹੜੇ ਲਾਈਵ ਪਾਵਾਂਗੇ ਇਹਨਾਂ 'ਚ? ਹੈਪੀ ਆਪਾਂ ਬੁੱਕੇ ਜੇ ਪਾਵਾਂਗੇ ਤਾਂ ਹੋਪਦੇ ਉਹ ਜਿਵੇਂ ਪੈਣੇ ਉਹਦੇ ਕੋ ਬਾਹਰ ਨੂੰ ਆਪਾਂ ਨਵੇਂ ਡਿਜ਼ਾਈਨ ਦੇ ਆਏ ਨੇ ਬਾਈ ਹੁਣੀ ਕਹਿੰਦੇ ਨਹੀਂ ਯਾਰ ਇਹ ਨਹੀਂ ਯਾਰ। ਹਾਂ ਸਪੈਸ਼ਲ ਲੁੱਕ ਜਿਹੜੀ ਡਿਫਰੈਂਟ ਹੋਵੇ ਯੂ نو ਹਾਂ ਵੀ ਵਾਂਟ ਡਿਫਰੈਂਟ ਫਰੋਮ ਅਦਰ। ਆਪਣੀ ਘਟੀਆ ਜਿਹੀ ਅੰਗਰੇਜ਼ੀ ਨਾਲ ਬੋਲਣ ਲੱਗ ਜਾਇਆ ਕਰ। 4 ਬੈਂਡ ਆਏ ਤੇਰੇ ਪਾਇਲਟ ਚਾਹ ਵਾਲਾ ਤੂੰ ਇੰਨਾ ਆ। 4 ਬੈਂਡ ਪਤਾ ਕਿੰਨੇ ਔਖੇ ਨੇ ਵੇ ਦਵਾਈ ਨੂੰ ਚਾਹੀਦੀ ਹੈ। 4 ਬੈਂਡਾਂ ਪਿੱਛੇ ਲੋਕ ਰਗੜਦੇ ਨੇ। ਇਹ ਮੇਰੀ ਜੈਨ 'ਚ ਕਿਹੜਾ ਟਾਇਰ ਪਵੇਗਾ? ਨਵੇਂ ਪੁਰਾਣੇ ਲਾਏ ਜਿਹੜੇ ਮਰਜ਼ੀ ਚੱਕੋ ਜਿਵੇਂ ਮਰਜ਼ੀ। ਇਹ ਸਾਰੇ ਸੇਲ ਤੇ ਨੇ ਵੀਰੇ ਸਾਰੇ। ਯਾਰ ਇਹਨਾਂ ਦਾ ਰੇਟ ਕੀ ਹਿਸਾਬ ਦਾ ਵਾ? ਹਾਂ ਇਹ ਤਾਂ ਬਾਜ਼ਾਰ ਮੈਂ ਕਹਿੰਦਾ ਜਿਵੇਂ ਉਹ ਦਿੱਲੀ ਵਾਲੀ ਮਾਰਕੀਟ ਹੁੰਦੀ ਉਵੇਂ ਬਣਾਇਆ ਪਿਆ ਸਿਸਟਮ। ਟਾਇਰ ਲਾਏ ਤਾਂ ਹੋ ਗਏ ਬਹੁਤ ਸੋਹਣੇ ਪਏ ਨੇ। ਇਹ ਫਿਰ ਆਇਆ ਸਾਫ਼ ਕਰਾਉਣੇ ਪੈਣੇ ਨੇ। ਇਹ ਕ੍ਰੋਮ ਦੇਖ ਕੇ ਵਧੀਆ ਲੱਗਦਾ ਨਾ। ਇਹ ਦਿੱਕਤ ਇਹੀ ਹੈ ਉਹ ਦੇਖ ਕੇ ਨਹੀਂ ਵਧੀਆ ਲੱਗਣੇ। ਕਿਹੜੇ ਇਹ ਬੰਦੇ ਨੇ ਗੱਡੀ ਗੁੱਡੀ ਵੇਚਣੀ ਹੁੰਦੀ ਅਗਲੇ ਨੇ ਪਾਪ ਕੇ ਦੇ ਦਿੰਦਾ। ਇਹ ਵੀ ਗੱਲ ਨਾਲੇ ਇਹਨਾਂ ਨੂੰ ਕ੍ਰੋਮ ਵੀ ਕਰਾਉਣਾ ਪੈਣਾ। ਤਿਆਰ ਤੇ ਸਾਰੇ ਕਰਾਉਣਾ ਪੈਣਾ ਕਿ ਨਹੀਂ? ਇਹ 7-8 ਹਜ਼ਾਰ ਦੀ ਹੋਣਗੇ 20 ਗਜ ਦਾ। ਹਾਂਜੀ ਆਪਣੀ ਆਲਟੋ ਦੇ ਵੀਰੇ ਤੂੰ ਬੋਲ ਯਾਰ। ਕੰਮ ਸ਼ੁਰੂ ਹੋ ਗਿਆ ਆਪਣੇ ਆਲਟੋ ਦਾ? ਕੰਮ ਸਟਾਰਟ ਹੋ ਵੀਰੇ ਕਿੰਨਾ ਟਾਈਮ ਲੱਗੂਗਾ ਵੀਰੇ?
ਕਿੰਨਾ ਕੁ ਅੱਗੇ ਜਾਣਾ ਵੀਰੇ ਅੱਧਾ ਘੰਟਾ 45 ਮਿੰਟ। ਬਾਈ ਤੇਰਾ ਨਾਮ ਕੀ ਆ? ਲੈ ਯਾਰ ਦੱਸ ਨਾਮ ਕੀ ਆ? ਹੈ ਆਸ਼ਿਵ ਬਾਈ ਇਹ ਬਹੁਤ ਸੋਹਣਾ ਕੰਮ ਕਰਦਾ ਬਾਈ, ਗੱਡੀਆਂ ਦਾ ਸੌਂ ਲੱਗੇ। ਆ ਬਾਈ ਨੇ ਪੇਂਟ ਵੀ ਨਹੀਂ ਕਰਿਆ ਮਲਟੀ ਟੈਲੈਂਟਡ ਬੰਦਾ। ਤੇ ਯਾਰ ਲਾਈਵ ਵੀ ਇਹੀ ਫਿੱਟ ਕਰਦਾ। ਉਹ ਚੱਲਦੇ ਆ ਬਾਪ ਲਾਈਨਮੈਂਟ ਬਣਾ ਲਈਏ। ਅਸੀਂ ਹੁਣ ਘਰ ਨੂੰ ਚੱਲੇ। ਸਰਬਾ ਸਾਨੂੰ ਪਾਰਟੀ ਨਹੀਂ ਦੇ ਰਿਹਾ। 120 ਰੁਪਏ ਦੀ ਬੀਅਰ ਪਿੱਛੇ ਛੱਡਿਆ ਹੈ। ਦੁਬਾਰਾ ਬੋਲ। ਸੰਗੋਲਾ ਥੋੜਾ ਖੁੱਲਾ ਖਾ ਵੀ ਲੈਣਾ ਮੈਂ ਕਹਿੰਦਾ ਖਾ ਪੀ ਲੈਣੇ ਕੋਈ ਤੱਕ ਚੱਕੋ ਤੇਰਾ ਮੂੰਹ ਬੰਦ ਕਰਤਾ ਸਾਰਾ ਮੈਨੂੰ ਪਤਾ ਬੰਦ ਕੀਤੇ ਜਿਹੜੀ ਚੀਜ਼ ਲੈਣੇ ਵਾਲੀ ਸੀ ਉਹ ਤਾਂ ਫੜਾਈ ਨਹੀਂ। ਚਲੋ ਠੀਕ ਹੈ ਫਿਰ ਓਕੇ ਬਾਏ ਬਾਏ ਟਾਟਾ। ਵਿਆਹ ਕਰਦੇ ਬਾਈ ਪੀਂਦੇ ਖਾਂਦੇ ਅਸੀਂ ਕੁਝ ਨਹੀਂ ਖਾਂਦਾ ਪੀਂਦਾ ਤੇ ਰੋਟੀ ਵੀ ਨਹੀਂ ਖਾਂਦਾ ਹੈਗਾ। ਨਹੀਂ ਮੈਂ ਰੋਟੀ ਖਾਣਾ। ਚਲੋ ਠੀਕ ਹੈ। ਮੈਂ ਰੋਟੀ ਨਹੀਂ ਖਾਂਦਾ, ਸਮੋਸਾ ਖਾਣਾ। ਚੰਗਾ ਯਾਰ ਬਸ ਬੰਦ ਕਰ ਬੁਲਾਓ ਯਾਰ ਹੁਣ। ਚੱਲ ਠੀਕ ਆ। ਬਾਏ ਬਾਏ ਆਲ ਆਫ ਯੂ ਗਾਇਜ਼, ਲਵ ਯੂ।